ਐਮਾਜ਼ਨ ਦੇ ਸੀਈਓ ਜੈਫ ਬੇਜੋਸ਼ ਹੁਣ ਦੁਨੀਆ ਦੇ ਸਭ ਤੋਂ ਅਮੀਰ ਸ਼ਖਸ ਨਹੀਂ ਰਹੇ, ਉਹਨਾਂ ਦੀ ਥਾਂ ਹੁਣ ਕਿਸੇ ਹੋਰ ਨੇ ਲੈ ਲਈ ਹੈ। ਜੀ ਹਾਂ, ਕਾਰੋਬਾਰੀ ਘੰਟਿਆਂ ਤੋਂ ਬਾਅਦ ਜੈਫ ਨੇ ਦੁਨੀਆ ਦੇ ਸਭ ਤੋਂ ਅਮੀਰ ਹੋਣ ਦਾ ਖਿਤਾਬ ਗਵਾ ਦਿੱਤਾ ਹੈ। ਇਸ ਦੌਰਾਨ ਐਮਾਜ਼ਨ ਦੇ ਸ਼ੇਅਰਾਂ ਵਿੱਚ 7% ਦੀ ਗਿਰਾਵਟ ਆਈ। ਇਸ ਦੇ ਨਾਲ ਉਹਨਾਂ ਦੀ ਸੰਪਤੀ $103.9 'ਤੇ ਪਹੁੰਚ ਗਈ। ਦੱਸਦੀਏ ਕਿ ਹੁਣ ਪਹਿਲੇ ਨੰਬਰ 'ਤੇ ਮਾਈਕਰੋਸਾਫਟ ਦੇ ਸੰਸਥਾਪਕ ਬਿਲ ਗੇਟਸ ਆ ਗਏ ਨੇ, ਜਿਨ੍ਹਾਂ ਦੀ ਕੁੱਲ ਜਾਇਦਾਦ $1.05 ਅਮਰੀਕੀ ਡਾਲਰ ਹੈ। ਇਸ ਦੇ ਨਾਲ ਹੀ ਜੈਫ ਦੂਸਰੇ ਨੰਬਰ 'ਤੇ ਆ ਗਏ ਨੇ। ਜੈਫ ਨੇ 16 ਜੁਲਾਈ 1995 ਵਿੱਚ ਆਪਣੀ ਕੰਪਨੀ ਦੀ ਸ਼ੁਰੂਆਤ ਕੀਤੀ ਸੀ। ਉਸ ਦੀ ਕੰਪਨੀ ਅੱਜ ਦੁਨੀਆ ਦੀ ਸਭ ਤੋਂ ਵੱਡੀ ਈ ਕਾਮਰਸ ਕੰਪਨੀਆਂ ਵਿੱਚ ਸ਼ਾਮਲ ਹੈ। ਜੈਫ ਦੀ ਕਮਾਈ 2018 ਵਿੱਚ $150 ਅਰਬ ਤੋਂ ਵੀ ਪਾਰ ਸੀ। ਜੇਕਰ ਗੱਲ ਕਰੀਏ ਜੈਫ ਦੀ ਪਹਿਲੀ ਨੌਕਰੀ ਦੀ, ਤਾਂ ਉਹਨਾਂ ਨੇ ਮੈਕਡੋਨ ਵਿੱਚ ਪਹਿਲੀ ਨੌਕਰੀ ਕੀਤੀ ਸੀ। ਉਸ ਸਮੇਂ ਉਹ 16 ਸਾਲ ਦਾ ਸੀ ਅਤੇ ਜ਼ਮੀਨ 'ਤੇ ਡਿੱਗੇ ਕੈਚਅਪ ਸਾਫ਼ ਕਰਦਾ ਸੀ। ਇਸ ਦੇ ਨਾਲ ਹੀ ਫੋਬਰਸ ਮੁਤਾਬਕ ਜੈਫ ਦੀ $103 ਅਰਬ ਦੀ ਜਾਇਦਾਦ ਹੈ। ਉਹ ਕੈਂਸਰ ਰਿਸਰਚ ਸੈਂਟਰ ਨੂੰ $40 ਮਿਲੀਅਨ ਡੋਨੇਟ ਕਰ ਚੁੱਕੇ ਨੇ। ਇਸ ਤੋਂ ਬਾਅਦ ਵੀ ਜੈਫ ਦਾ ਨਾਂ ਅਰਬਪਤੀ ਦਾਨਵੀਰਾਂ ਦੀ ਲਿਸਟ ਵਿੱਚ ਸ਼ਾਮਲ ਨਹੀਂ ਹੈ।